नमस्ते जी। अपनी ਜਿਹੜੀ ਅੱਜ ਦੀ ਗਤੀਵਿਧੀ ਆ ਇਸ ਵਿੱਚ ਬੱਚਿਆਂ ਨੂੰ ਅਸੀਂ ਸ ਧੁਨੀ ਅਤੇ ਅੱਖਰ ਦੀ ਪਹਿਚਾਣ ਕਰਵਾਵਾਂਗੇ ਜੋ ਭਾਸ਼ਾਈ ਵਿਕਾਸ ਨਾਲ ਸੰਬੰਧਿਤ ਗਤੀਵਿਧੀ ਹੈ। ਇਸ ਨਾਲ ਬੱਚਿਆਂ ਦਾ ਭਾਸ਼ਾਈ ਵਿਕਾਸ ਹੁੰਦਾ ਹੈ। ਇਸ ਗਤੀਵਿਧੀ ਨਾਲ ਬੱਚੇ ਅਲੱਗ-ਅਲੱਗ ਧੁਨੀ ਅਤੇ ਅੱਖਰਾਂ ਤੋਂ ਜਾਣੂ ਹੁੰਦੇ ਹਨ। ਆਓ ਅਸੀਂ ਦੇਖਦੇ ਹਾਂ ਕਿ ਇਹ ਗਤੀਵਿਧੀ ਬੱਚਿਆਂ ਨਾਲ ਕਿਵੇਂ ਕਰੀਏ। ਨਵਦੀਪ ਦੇਖੋ ਇਹ ਕਿਸ ਦੀ ਤਸਵੀਰ ਹੈ? ਹਾਂਜੀ ਇਹ ਸੇਬ ਹੈ। ਜਦੋਂ ਆਪਾਂ ਸੇਬ ਬੋਲਦੇ ਹਾਂ ਤਾਂ ਪਹਿਲਾਂ ਕਿਸ ਦੀ ਆਵਾਜ਼ ਆਉਂਦੀ ਆ? ਸ ਸੇਬ। ਇਹ ਦੇਖੋ ਇਹ ਕੀ ਹੈ? ਹਾਂਜੀ ਜਦੋਂ ਆਪਾਂ ਸੂਰਜ ਬੋਲਦੇ ਹਾਂ ਤਾਂ ਪਹਿਲਾਂ ਕਿਸ ਦੀ ਆਵਾਜ਼ ਆਉਂਦੀ ਆ? ਸ ਹਾਂਜੀ ਇਹ ਕੀ ਹੈ? ਜਦੋਂ ਆਪਾਂ ਸਾਈਕਲ ਬੋਲਦੇ ਹਾਂ ਤਾਂ ਪਹਿਲਾਂ ਕਿਸ ਦੀ ਆਵਾਜ਼ ਆ ਰਹੀ ਆ? ਹਾਂਜੀ ਵੈਰੀ ਗੁੱਡ, ਸਾਈਕਲ। ਇਹ ਹੈ ਸ ਇਸ ਤਰ੍ਹਾਂ ਦਾ ਹੁੰਦਾ ਹੈ। ਇਸ ਤਰ੍ਹਾਂ ਅਸੀਂ ਧੁਨੀ ਅਤੇ ਅੱਖਰ ਦੀ ਪਹਿਚਾਣ ਕਰਵਾ ਸਕਦੇ ਹਾਂ। ਘਰ ਵਿੱਚ ਅਸੀਂ ਕੁਝ ਵਸਤਾਂ ਜਿਵੇਂ ਰੇਲ, ਰਬੜ ਆਦਿ ਦੀ ਵਰਤੋਂ ਨਾਲ ਬੱਚਿਆਂ ਨੂੰ ਅੱਖਰ ਦੀ ਪਹਿਚਾਣ ਕਰਵਾ ਸਕਦੇ ਹਾਂ। ਥੈਂਕ ਯੂ।